हाँ जी, स्वागत है ਤੁਹਾਡਾ ਸਾਰਿਆਂ ਦਾ ਸਾਡੇ YouTube ਚੈਨਲ ਐਗਜ਼ਾਮ ਸਟੱਡੀ ਵਿਦ ਜੋਬ ਅਲਰਟ ਤੇ ਅੱਜ ਦੀ ਅਪਡੇਟ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ। ਪੰਜਾਬ ਦੇ ਵਿੱਚ ਇੱਕ ਹੋਰ ਭਰਤੀ ਦੀ ਲਿਖਤੀ ਟਾਈਪਿੰਗ ਪ੍ਰੀਖਿਆ ਜਿਹੜੀ ਉਹ ਮੁਲਤਵੀ ਕੀਤੀ ਗਈ ਹੈ। ਤਾਂ ਹੁਣੇ ਨੋਟੀਫਿਕੇਸ਼ਨ ਜਿਹੜਾ ਜਾਰੀ ਹੋਇਆ ਹੈ। ਤਾਂ ਇਹ ਕਿਹੜੀ ਭਰਤੀ ਸੀ, ਕਦੋਂ ਇਹ ਲਿਖਤੀ ਪ੍ਰੀਖਿਆ ਜਿਹੜੀ ਦੁਬਾਰਾ ਹੋਏਗੀ, ਕਦੋਂ ਹੋਣੀ ਸੀ, ਪੂਰੀ ਅਪਡੇਟ ਤੁਹਾਡੇ ਨਾਲ ਵਿਸਤਾਰ ਨਾਲ ਸ਼ੇਅਰ ਕਰਾਂਗੇ। ਤਾਂ ਇਹ ਭਰਤੀ ਆਈ ਸੀ SSSB ਬੋਰਡ ਦੇ ਅਧੀਨ। ਤਾਂ ਅਧੀਨ ਸੇਵਾਵਾਂ ਚੋਣ ਬੋਰਡ ਵੱਲੋਂ ਇਸ਼ਤਿਹਾਰ ਨੰਬਰ 15/2022 ਅਧੀਨ ਪ੍ਰਕਾਸ਼ਿਤ ਕਲਰਕ ਲੇਖਾ ਅਤੇ ਕਲਰਕ IT ਦੀ ਅਸਾਮੀਆਂ ਦੀ ਟਾਈਪ ਟੈਸਟ ਦੀ ਪ੍ਰੀਖਿਆ ਜਿਹੜੀ ਮਿਤੀ 28/6/2023 ਨੂੰ ਲਈ ਜਾਣੀ ਸੀ। ਇਹ ਪ੍ਰੀਖਿਆ ਅਗਲੇ ਹੁਕਮਾਂ ਤੱਕ ਮੁਲਤਵੀ ਹੈ ਜਿਹੜੀ ਕੀਤੀ ਜਾਂਦੀ ਹੈ। ਉਪਰੋਕਤ ਤੋਂ ਇਲਾਵਾ ਇਸ਼ਤਿਹਾਰ ਨੰਬਰ 15/2022 ਦੇ ਕਲਰਕ IT ਅਤੇ ਕਲਰਕ ਲੇਖਾ ਦੇ ਸਮੂਹ ਉਮੀਦਵਾਰਾਂ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਇਸ ਪ੍ਰੀਖਿਆ ਸੰਬੰਧੀ ਅਗਲੀ ਸੂਚਨਾ ਬੋਰਡ ਦੀ ਵੈਬਸਾਈਟ SSSB.punjab.government.in ਇਸ 'ਤੇ ਹੀ ਅਪਲੋਡ ਹੈ ਜਿਹੜੀ ਕੀਤੀ ਜਾਵੇਗੀ। ਇਸ ਦੇ ਲਈ ਸਮੇਂ-ਸਮੇਂ 'ਤੇ ਬੋਰਡ ਦੀ ਵੈਬਸਾਈਟ ਨੂੰ ਜਿਹੜੇ ਚੈੱਕ ਕਰਦੇ ਰਹਿਣ। ਸੋ ਜਿਨ੍ਹਾਂ ਦਾ ਇਹ ਟਾਈਪਿੰਗ ਟੈਸਟ ਜਿਹੜਾ ਹੋਣਾ ਸੀਗਾ, ਕਲਰਕ ਲੇਖਾ ਕਲਰਕ IT ਦੀ ਭਰਤੀ ਆਈ ਹੋਈ ਸੀ, ਟੈਸਟ ਕਲੀਅਰ ਸੀ ਅਤੇ ਅੱਗੇ 28 ਤਰੀਕ ਨੂੰ ਟਾਈਪ ਟੈਸਟ ਜਿਹੜਾ ਲਿਆ ਜਾਣਾ ਸੀ, ਤਾਂ ਇਹ ਕੈਂਸਲ ਕੀਤਾ ਗਿਆ। ਜਲਦੀ ਨਵੀਂ ਡੇਟ ਡਿਪਾਰਟਮੈਂਟ ਦੇ ਵੱਲੋਂ ਸਾਈਟ 'ਤੇ ਪਾਈ ਜਾਏਗੀ। ਜਦੋਂ ਵੀ ਅਪਡੇਟ ਆਏਗੀ ਸਮੇਂ ਸਿਰ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਦੇ ਰਹਾਂਗੇ। ਸੋ ਚੈਨਲ ਨਾਲ ਜੁੜੇ ਰਹੋ, ਚੈਨਲ ਨੂੰ ਸਬਸਕ੍ਰਾਈਬ ਅਤੇ ਬੈਲ ਆਈਕਨ ਆਲ 'ਤੇ ਪ੍ਰੈਸ ਜ਼ਰੂਰ ਕਰ ਲਿਓ। ਧੰਨਵਾਦ ਜੀ।